संविधान बचाओ मोर्चा ते होर मसलियां ते अज मोहाली सैक्टर 125 एयरपोर्ट मार्ग ते स्थित एक निजी होटल विच एक प्रेस कॉन्फ्रेंस की थी, जिस विच अर्शप्रीत सिंह खड़िया, स्पोक्सपर्सन AICC दपिंदर सिंह रंधावा, कोआर्डीनेटर मोहाली असेंबली जसदीप जस्सी, सरपंच बल्लू माजरा अते प्रधान PCC रूलर मोहाली अते जसप्रीत सिंह प्रधान पंजाब कांग्रेस कमेटी अर्बन मोहाली ने संबोधन किया। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਦੀ ਲੋਕ ਸਭਾ ਮੈਂਬਰਸ਼ਿਪ ਖਾਰਜ ਕਰਨ ਦਾ ਅਸਲ ਮਕਸਦ ਅਡਾਨੀ ਨੂੰ ਬਚਾਉਣਾ ਹੈ ਅਤੇ ਰਾਹੁਲ ਗਾਂਧੀ ਦੀ ਲੋਕ ਸਭਾ ਮੈਂਬਰਸ਼ਿਪ ਰੱਦ ਕਰਨ ਦਾ ਸਾਰਾ ਮਾਮਲਾ ਪ੍ਰਧਾਨ ਮੰਤਰੀ ਨੂੰ ਅਡਾਨੀ ਦੀਆਂ ਸ਼ੈਲ ਕੰਪਨੀਆਂ ਨੂੰ 20,000 ਕਰੋੜ ਰੁਪਏ ਦੇਣ ਦੇ ਇੱਕ ਬਹੁਤ ਹੀ ਸਧਾਰਨ ਸਵਾਲ ਤੋਂ ਬਚਾਉਣ ਲਈ ਤਿਆਰ ਕੀਤਾ ਗਿਆ ਹੈ। ਅੱਜ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਆਲ ਇੰਡੀਆ ਕਾਂਗਰਸ ਕਮੇਟੀ ਅਤੇ ਪੰਜਾਬ ਕਾਂਗਰਸ ਕਮੇਟੀ ਦੇ ਬੁਲਾਰੇ ਅਰਸ਼ਪ੍ਰੀਤ ਸਿੰਘ ਖੜਿਆਲ ਨੇ ਦੱਸਿਆ ਕਿ ਇਸ ਸੰਦਰਭ ਵਿੱਚ ਕਾਂਗਰਸ ਪਾਰਟੀ ਵੱਲੋਂ 8 ਅਪ੍ਰੈਲ ਤੋਂ 16 ਅਪ੍ਰੈਲ ਤੱਕ ਪੂਰੇ ਭਾਰਤ ਵਿੱਚ ਸੰਵਿਧਾਨ ਬਚਾਓ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਦੀ ਤਰਜ਼ ਤੇ ਸਰਦਾਰ ਪੰਜਾਬ ਵਿੱਚ ਵੀ ਸੰਵਿਧਾਨ ਬਚਾਓ ਮਾਰਚ ਕੱਢਿਆ ਜਾਵੇਗਾ। ਉਹਨਾਂ ਕਿਹਾ ਕਿ ਅਸਲ ਵਿੱਚ ਇਹ ਸਾਰੀ ਸਾਜ਼ਿਸ਼ ਲੋਕਤੰਤਰ ਦੀ ਆਵਾਜ਼ ਨੂੰ ਦਬਾਉਣ ਲਈ ਰਚੀ ਗਈ ਹੈ, ਪਰ ਕਾਂਗਰਸ ਪਾਰਟੀ ਲੋਕਤੰਤਰ ਦੀ ਆਵਾਜ਼ ਬੁਲੰਦ ਕਰਨ ਲਈ ਇਹ ਸੰਵਿਧਾਨ ਬਚਾਓ ਮੋਰਚ ਕੱਢੇਗੀ। संविधान बचाओ मार्च के संदर्भ के पहुंचे हैं। मैं दो गल्लां इत्थे तुहाडे कोल शुरुआत करांगा। मेरे हाथ दे विच इंडियन कॉन्स्टिट्यूशन है, जिन्हों बड़े ही जोर तो बाद देश की आज़ादी लैण तो बाद साढ़े देश के जिहड़े गांहवधू लीडर सन, सोच वाले सन, उन्हां दी सारयां दी मेहनत दे नाल इह कॉन्स्टिट्यूशन बनी गई सी। अंबेडकर साहब ने कहा कि यह लिविंग कॉन्स्टिट्यूशन है, एक लिविंग बीइंग है। ये जिन्नी वारी संशोधन होएगा उन्नी वारी मैनूं अच्छा लगेगा, क्योंकि इहदा मतलब कि लोकी विचार रखते हैं तो फ्री विल तो फ्रीडम ऑफ एक्सप्रैशन नूं वह यूज़ करते हैं। सो मैं इस कॉन्फ्रेंस नूं शुरू करन तों पहलां मैं जिहड़ा प्रीएम्बल साडा पहला हिस्सा कॉन्स्टिट्यूशन का उन्हूं मैं पढ़ना चाहवांगा। अर्शदीप जी फिर मैं अर्शदीप जी मैं फिर वह करके फिर आप अगे अपनी गल करांगे। सो प्रीएम्बल कहता है वी द पीपल ऑफ इंडिया हैविंग सोलेमली रिजॉल्व टू कॉन्स्टिट्यूट इंडिया इन टू अ सॉवरन डेमोक्रेटिक सोशलिस्ट सैकुलर डेमोक्रेटिक रिपब्लिक एंड टू सिक्योर टू ऑल इट्स सिटीजन्स जस्टिस सोशल इकोनॉमिक एंड पोलिटिकल लिबर्टी ऑफ थॉट एक्सप्रैशन बिलीफ फेथ एंड वर्शिप इक्वैलिटी ऑफ स्टेटस and of opportunity and to promote among them all fraternity assuring the dignity of the individual and the unity of integrity of the nation in our constituent assembly this 26th day of November 1949 do hereby adopt enact and give to ourselves this constitution। preamble padhan da ek mera khas sandarbh hai, वो ये है असी एक आज़ाद देश के दे वासी हैं। बड़िया शहादत तशद्दत सहन तो बाद सानू ये जिहड़ा मुल्क साडा आज़ाद होया, पंजाब दा इहदे बहुत वड्डा हिस्सा है। तो अज अफसोस के नाल कहना पै रहा है कि साडी ऐसे कॉन्स्टिट्यूशन नू ढा लाउण दी कोशिश मौजूदा सरकार कर रही, साडी फ्रीडम ऑफ एक्सप्रैशन साडी आज़ाद होण दी जिहड़ी ए फीलिंग है, ये एहसास है, उन्हूं ही अज खतरा हो गया। मैं शुरुआत करांगा सब तो पहला तुहानूं दसण दे लई कि जो घटनाक्रम दी समा रहा उहदे बारे जिहड़ा इन्हां ने MP-ship तो उन्हां दी तो बरखास्त अपना बरखास्त किया गया। मैं थोड़ा जिहा घटनाक्रम पिछे जाना चाहुंना। 13 अप्रैल 2019 नूं श्री राहुल गांधी जी कोलार कर्नाटका दे विच एक स्पीच दिंदिया एक लाइन बोली सी उस स्पीच दे विच, जिन्हां च उन्होंने कहा सीगा कि पता नहीं देश नूं लुट्टन वाले चोरां दे पिछे मोदी ज़्यादातर क्यों लग्या है। उन्हां दा संदर्भ नीरव मोदी, ललित मोदी ते मैं साडे जिहड़े PM साहब ने नरेंद्र मोदी जी दे नाल सी। उहदे विच किते वी उन्होंने ये गल नहीं कही सी कि मैं सारे मोदियों को यह गल कह रहा, वो एक आपां वाक लिया सी।
16 अप्रैल 2019 ਨੂੰ ਬੀਜੇਪੀ ਦੇ ਜਿਹੜੇ ਵਿਧਾਇਕ ਸੀਗੇ ਗੁਜਰਾਤ ਦੇ ਪੁਰਨੇਸ਼ ਭੂਤਵਾਲਾ ਜੋ ਕਿ ਅੱਜ ਤੱਕ ਉਹਨਾਂ ਨੇ ਭੂਤਵਾਲਾ ਲਿਖਿਆ ਪਰ ਉਹਨਾਂ ਦੀ ਸ਼੍ਰੀ ਰਾਹੁਲ ਗਾਂਧੀ ਜੀ ਦੀ ਇਹ ਸਪੀਚ ਤੋਂ ਬਾਅਦ ਤੇ ਆਪਣੀ ਹਾਈ ਕਮਾਂਡ ਦੇ ਨਾਲ ਸਲਾਹ ਤੋਂ ਬਾਅਦ ਉਹਨਾਂ ਨੇ ਆਪਣੇ ਮਗਰ ਮੋਦੀ ਲਾਉਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਇੱਕ ਗੁਜਰਾਤ ਦੇ ਵਿੱਚ ਮਾਨਹਾਨੀ ਦਾ ਕੇਸ ਦਰਜ ਕੀਤਾ ਉਹਦੇ ਬਾਰੇ ਜਿਹੜੇ ਐਸ ਪੀ ਜੀ ਉਹ ਜ਼ਿਆਦਾ ਵਿਸਤਾਰ ਨਾਲ ਤੁਹਾਨੂੰ ਦੱਸਣਗੇ 29 ਅਕਤੂਬਰ 2021 ਨੂੰ ਇਸ ਕੇਸ ਦੇ ਵਿੱਚ ਸ਼੍ਰੀ ਰਾਹੁਲ ਗਾਂਧੀ ਜੀ ਨੇ ਆਪਣਾ ਪੱਖ ਰੱਖਿਆ ਬਿਆਨ ਦਰਜ ਹੋਏ 7 ਮਾਰਚ 2022 ਨੂੰ ਸ਼ਿਕਾਇਤਕਰਤਾ ਨੇ ਪਹਿਲੀ ਵਾਰੀ ਇੱਦਾਂ ਹੋਇਆ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਜਿਹੜੀ ਹੈਗੀ ਹੈ ਗੁਜਰਾਤ ਹਾਈਕੋਰਟ ਦੇ ਵਿੱਚ ਸਟੇਅ ਲਿਆ ਅਤੇ ਮੰਗ ਕੀਤੀ ਅਤੇ ਹਾਈਕੋਰਟ ਨੇ ਸਟੇਅ ਦੇ ਵੀ ਦਿੱਤਾ ਫਿਰ ਉਸ ਤੋਂ ਬਾਅਦ 7 ਫਰਵਰੀ 2023 ਨੂੰ ਸ਼੍ਰੀ ਰਾਹੁਲ ਗਾਂਧੀ ਜੀ ਲੋਕ ਸਭਾ ਦੇ ਵਿੱਚ ਭਾਰਤ ਜੋੜੋ ਯਾਤਰਾ ਮੁਕੰਮਲ ਕਰਨ ਤੋਂ ਬਾਅਦ ਜਿਹੜੀ ਦੇਸ਼ ਦੀ ਭਾਈਚਾਰੇ ਨੂੰ ਆਪਸੀ ਦਵੇਸ਼ ਨੂੰ ਆਪਸੀ ਕਲੇਸ਼ਾਂ ਨੂੰ ਖਤਮ ਕਰਕੇ ਸਾਰੇ ਧਰਮਾਂ ਨੂੰ ਇੱਕ ਕਰਕੇ ਤੋਰਨ ਦੇ ਲਈ ਉਹਨਾਂ ਨੇ ਜਿਹੜਾ 3500 ਕਿਲੋਮੀਟਰ ਦਾ ਜਿਹੜਾ ਸੀਗਾ ਇਹ ਜਿਹੜਾ ਇੱਕ ਲੰਬਾ ਇਹ ਡਿਸਟੈਂਸ ਕਵਰ ਕੀਤਾ ਅਤੇ ਉਸ ਤੋਂ ਬਾਅਦ ਉਹ ਇੱਥੇ ਪਹੁੰਚੇ ਅਤੇ ਉੱਥੇ 7 ਫਰਵਰੀ 2023 ਨੂੰ ਸ਼੍ਰੀ ਰਾਹੁਲ ਗਾਂਧੀ ਜੀ ਨੇ ਲੋਕ ਸਭਾ ਦੇ ਵਿੱਚ ਅਡਾਨੀ ਅਤੇ ਪ੍ਰਧਾਨ ਮੰਤਰੀ ਜੀ ਦੇ ਸੰਬੰਧਾਂ ਦੇ ਉੱਤੇ ਸਵਾਲ ਵੀ ਉਠਾਏ ਅਤੇ ਬੜਾ ਡਿਟੇਲ ਦੇ ਵਿੱਚ ਉਹਨਾਂ ਨੇ ਇਹਦਾ ਜਿਹੜਾ ਵਕਫਾ ਸਾਰਿਆਂ ਦੇ ਸਾਹਮਣੇ ਕੀਤਾ 16 ਫਰਵਰੀ 2023 ਨੂੰ ਸ਼ਿਕਾਇਤਕਰਤਾ ਜੋ ਕਿ ਪੁਰਨੇਸ਼ ਮੋਦੀ ਜੀ ਜਿਨ੍ਹਾਂ ਨੂੰ ਪੁਰਨੇਸ਼ ਭੂਤਵਾਲਾ ਪਹਿਲਾਂ ਇਹਨਾਂ ਦਾ ਨਾਮ ਸੀ ਹੁਣ ਮੋਦੀ ਬਣ ਗਏ ਨੇ ਉਹਨਾਂ ਨੇ 1 ਸਾਲ ਬਾਅਦ ਉਹਨਾਂ ਨੂੰ ਹੋਸ਼ ਆਈ ਅਤੇ ਉਹਨਾਂ ਨੇ ਜਿਹੜੀ ਸਟੇਅ ਹੈਗੀ ਹੈ ਉਹਦਾ ਉਹਨਾਂ ਨੇ ਫਿਰ ਉਹਨਾਂ ਨੇ ਆਪਣੀ ਸਟੇਅ ਜਿਹੜੀ ਹੈਗੀ ਉਹਦੀ ਰਿਕੁਐਸਟ ਵਾਪਸ ਲੈ ਕੇ ਉਹ ਕੇਸ ਫਿਰ ਤੋਂ ਖੁਲਵਾਉਣ ਦੀ ਜਿਹੜੀ ਹੈਗੀ ਬੇਨਤੀ ਅਰਜ ਕਰ ਦਿੱਤੀ 27 ਫਰਵਰੀ 2023 ਨੂੰ ਹੇਠਲੀ ਅਦਾਲਤ ਦੇ ਵਿੱਚ ਇਹ ਸੁਣਵਾਈ ਮੁੜ ਸ਼ੁਰੂ ਹੋਈ ਅਤੇ 23 ਮਾਰਚ 2023 ਨੂੰ ਜਿਹੜੀ ਇਸ 1 ਮਹੀਨੇ ਤੋਂ ਵੀ ਘੱਟ ਸਮੇਂ ਦੇ ਵਿੱਚ ਜਿਹੜੀ ਅਦਾਲਤ ਨੇ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਦੋਸ਼ੀ ਵੀ ਠਹਿਰਾ ਦਿੱਤਾ ਆਜ਼ਾਦ ਭਾਰਤ ਵਿੱਚ ਇਹ ਪਹਿਲੀ ਵਾਰੀ ਇੱਦਾਂ ਹੋਇਆ ਕਿ ਮਾਨਹਾਨੀ ਕੇਸ ਦੇ ਵਿੱਚ 2 ਸਾਲ ਦਾ ਮੁਕੰਮਲ ਸਜ਼ਾ ਸੁਣਾਈ ਗਈ ਹੈ 24 ਮਾਰਚ 2023 ਨੂੰ ਲੋਕ ਸਭਾ ਸਕੱਤਰੀਅਤ ਨੇ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਜਿਹੜੀ ਹੈਗੀ 24 ਘੰਟਿਆਂ ਦੇ ਅੰਦਰ ਅੰਦਰ ਹੀ ਅਯੋਗ ਕਰਾਰ ਕਰ ਦਿੱਤਾ ਗਿਆ ਪਹਿਲੀ ਗੱਲ ਤਾਂ ਜੀ ਸਿਰਫ ਰਾਹੁਲ ਗਾਂਧੀ ਜੀ ਨੂੰ ਨਹੀਂ ਡਿਸਕੁਆਲੀਫਾਈ ਕੀਤਾ ਗਿਆ ਲੱਖਾਂ ਲੋਕਾਂ ਦੀ ਆਵਾਜ਼ ਨੂੰ ਡਿਸਕੁਆਲੀਫਾਈ ਕੀਤਾ ਗਿਆ ਜਿਨ੍ਹਾਂ ਨੂੰ ਰਾਹੁਲ ਜੀ ਰੈਪ੍ਰੈਜ਼ੈਂਟ ਕਰਦੇ ਸੀ ਤੇ ਜਿਨ੍ਹਾਂ ਲਈ ਬੋਲਦੇ ਸੀਗੇ ਮੈਨੂੰ ਇਹ ਬੀਜੇਪੀ ਦੱਸੇ ਵੀ ਜਦੋਂ ਸੈਂਟੈਂਸ ਸਸਪੈਂਡ ਹੋ ਗਿਆ ਸੀ ਰਾਹੁਲ ਜੀ ਦਾ ਥੱਲੇ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਉਹ ਤੋਂ ਬਾਅਦ ਡਿਸਟ੍ਰਿਕਟ ਕੋਰਟ ਦੇ ਵਿੱਚ ਵੀ ਸੈਂਟੈਂਸ ਹੈਜ਼ ਆਲਰੇਡੀ ਬੀਨ ਸਸਪੈਂਡਡ ਟਿਲ ਦ ਡਿਸਪੋਜ਼ਲ ਆਫ ਦੀ ਅਪੀਲ ਇੰਨੀ ਕਾਹਲੀ ਕਰਨ ਦੀ ਲੋੜ ਕੀ ਸੀ ਵਾਟ ਵਾਜ਼ ਦ ਰੀਜ਼ਨ ਟੂ ਸ਼ੋ ਸੋ ਮਚ ਹੇਸਟ ਦੇਰ ਇਜ਼ ਵਨ ਰੀਜ਼ਨ ਬਿਹਾਈਂਡ ਦੈਟ ਅਡਾਨੀ ਇਸ਼ੂ ਅਡਾਨੀ ਇਸ਼ੂ ਤੇ ਰਾਹੁਲ ਜੀ ਸਵਾਲਾਤ ਖੜੇ ਕਰ ਰਹੇ ਸੀਗੇ ਜੇਪੀਸੀ ਦੀ ਪ੍ਰੋਬ ਡਿਮਾਂਡ ਕਰ ਰਹੇ ਸੀਗੇ ਸੰਸਦ ਤੋਂ ਲੈ ਕੇ ਸੜਕ ਤੱਕ ਇਹਦੀ ਆਵਾਜ਼ ਉਠਾ ਰਹੇ ਸੀਗੇ ਤਾਂ ਕਰਕੇ ਰਾਹੁਲ ਜੀ ਦੇ ਖਿਲਾਫ ਇਹ ਕੇਸ ਕੀਤਾ ਗਿਆ ਡਿਸਕੁਆਲੀਫਿਕੇਸ਼ਨ ਹੋਈ ਇਨ ਹੇਸਟ ਹੋਈ ਜਦੋਂ ਸਾਨੂੰ ਕਾਨੂੰਨ ਆਪਸ਼ਨ ਦਿੰਦਾ ਹੈ ਇਹ ਫੈਸਲੇ ਨੂੰ ਅਪੀਲ ਕਰਨ ਦਾ ਦੇਖੋ ਮੈਜਿਸਟ੍ਰੇਟ ਤੋਂ ਬਾਅਦ ਆਨਰੇਬਲ ਡਿਸਟ੍ਰਿਕਟ ਕੋਰਟ ਦੇ ਵਿੱਚ ਇਹ ਅਪੀਲ ਹੋ ਸਕਦਾ ਫਿਰ ਹਾਈ ਕੋਰਟ ਦੇ ਵਿੱਚ ਫਿਰ ਸੁਪਰੀਮ ਕੋਰਟ ਦੇ ਵਿੱਚ ਫਿਰ ਰਿਵਿਊ ਪਟੀਸ਼ਨ ਫਿਰ ਕਿਊਰੇਟਿਵ ਪਟੀਸ਼ਨ ਫਿਰ ਮਰਸੀ ਪਟੀਸ਼ਨ ਫਿਰ ਰਿਵਿਊ ਆਫ ਮਰਸੀ ਪਟੀਸ਼ਨ ਜਦੋਂ ਕਾਨੂੰਨ ਸਾਨੂੰ ਹੱਕ ਦਿੰਦਾ ਹੈ ਅਪੀਲ ਇਜ਼ ਔਨ ਦ ਵੇ ਸੈਂਟੈਂਸ ਹੈਜ਼ ਬੀਨ ਸਸਪੈਂਡਡ ਫਿਰ ਇੰਨੀ ਕਾਹਲੀ ਕਿਉਂ ਕੀਤੀ ਤੇ ਉਹ ਤੋਂ ਬਾਅਦ ਵਾਇਲੇਸ਼ਨ ਹੋਈ ਹੈ ਕਾਨੂੰਨ ਦੀ ਲਾਅ ਦੀ ਆਰਟੀਕਲ 103 ਕਹਿੰਦਾ ਕਿ ਦੇਸ਼ ਦੇ ਪ੍ਰੈਜ਼ੀਡੈਂਟ ਨੂੰ ਰਾਸ਼ਟਰਪਤੀ ਨੂੰ ਇਹ ਮੈਟਰ ਰੈਕਮੈਂਡ ਕਰਨਾ ਪੈਂਦਾ ਇਲੈਕਸ਼ਨ ਕਮਿਸ਼ਨ ਤੋਂ ਓਪੀਨੀਅਨ ਲੈਂਦੇ ਹੈ ਉਦੋਂ ਬਾਅਦ ਫੈਸਲਾ ਲੈਂਦੇ ਆ ਵੀ ਮੈਂਬਰ ਨੂੰ ਡਿਸਕੁਆਲੀਫਾਈ ਕਰਨਾ ਹੈ ਕਿ ਨਹੀਂ ਕਰਨਾ ਇਹਨਾਂ ਨੇ ਸਿੱਧਾ ਹੀ ਕਰਤਾ ਸੋ ਲਾਅ ਜੇ ਕਿਸੇ ਨੇ ਵਾਇਲੇਟ ਕੀਤਾ ਤਾਂ ਭਾਰਤੀ ਜਨਤਾ ਪਾਰਟੀ ਨੇ ਕੀਤਾ ਦੂਜਾ ਕਾਰਨ ਇਹ ਅਡਾਨੀ ਇਸ਼ੂ ਕਿਉਂ ਹੋਇਆ ਡਿਸਕੁਆਲੀਫਿਕੇਸ਼ਨ ਕਿਉਂ ਹੋਈ ਇਹ ਚਾਹੁੰਦੇ ਸੀਗੇ ਕਿ ਡਾਈਵਰਟ ਹੋ ਸਕੇ ਅਟੈਂਸ਼ਨ ਰਾਹੁਲ ਜੀ ਨੂੰ ਡਿਸਕੁਆਲੀਫਾਈ ਕਰਕੇ ਅਡਾਨੀ ਇਸ਼ੂ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਅਟੈਂਸ਼ਨ ਡਾਈਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਬੜੇ ਸਮੂਥਲੀ ਲੇਕਿਨ ਇਹਨੂੰ ਦੱਸ ਦਈਏ ਇਹ ਤੋਂ ਬਾਅਦ ਆਵਾਜ਼ ਬੁਲੰਦ ਵੀ ਹੋਊਗੀ ਉੱਚੀ ਵੀ ਹੋਊਗੀ ਤੇ ਮੁੱਦੇ ਹੋਰ ਵੀ ਚੱਕਾਂਗੇ ਮੈਨੂੰ ਬੀਜੇਪੀ ਇੱਕ ਹੋਰ ਗੱਲ ਦੱਸੇ ਕਾਨੂੰਨ ਸਿਰਫ ਦੇਸ਼ ਦੀ ਓਪੋਜੀਸ਼ਨ ਪਾਰਟੀਜ਼ ਲਈ ਹੈ ਜਿਹੜੇ ਤੁਹਾਡੇ ਨਾਲ ਡਿਸੈਂਟ ਕਰਦੇ ਹੈ ਮਤਭੇਦ ਰੱਖਦੇ ਹੈ ਤੁਹਾਨੂੰ ਸਵਾਲ ਖੜੇ ਕਰਦੇ ਹੈ ਕਿਉਂਕਿ ਬੀਜੇਪੀ ਦੇ ਲੀਡਰਸ ਨੇ ਸਾਡੇ ਲੀਡਰਾਂ ਲਈ ਕਾਂਗਰਸ ਦੇ ਲੀਡਰਾਂ ਲਈ ਸ਼ਬਦ ਦਾ ਪ੍ਰਯੋਗ ਕੀਤਾ ਜਿਵੇਂ ਡਾਇਨ ਸਦਾਮ ਪੱਪੂ
रेनकोट पहन के नहाना कैसे है किसे बीजेपी लीडर के खिलाफ? कोई दरखास्त भी आई? कोई कंप्लेंट? कोई एक्शन? कोई पर्चा? कोई, मैं कहना सिर्फ डेफामेटरी डेरोगेटरी डिमीनिंग बयान नहीं सी, ओ ऐसे बयान भी सी जिदे करके लोग उकसाए जा रहे सिगे टू टेक द लॉ इनटू देयर हैंड्स, ते उदे बावजूद कोई एक्शन नहीं। दूजी गल, बीजेपी दे अकॉर्डिंग टू एसोसिएशन ऑफ डेमोक्रेटिक रिफॉर्म्स सब तो ज्यादा सिटिंग एमपीज ने जिन्ना खिलाफ सब तो ज्यादा क्रिमिनल केसेस पेंडिंग ने, वो भी छोटे मोटे नहीं, सीरियस ऑफेंसेस हीनियस क्राइम्स फ्रॉम मेनी मेनी ईयर्स, despite that they have not been suspended or disqualified from the Lok Sabha.